नमस्कार सत श्रीकाल दोस्तों, अज असीं गल करांगे चानण दी, गल करांगे खास तौर पर साडे बड़े हरमन प्यारे पंजाब दी शान हरप्रीत सिंह सेखो जी, उन्होंने जो बुक रिलीज़ की आ और सबने पहले बुक की गलबात कर रहे हैं कि आखिरकार इस बुक चानण विच किस तरीके का चानण है। हरप्रीत सिंह जी, पहले तुहानूं ते आज तक आमने सामने वालों स्वागत किया जाता है, तो की कहना चाहते बुक वाले साहब? ये मेरी पहली कविता की किताब है जी, पंजाबी कविता ये मैं लिखी आ, कुछ गज़लां भी ये लिखियां। लिख मैं काफ़ी देर तो रहा, मैं स्टूडेंट लाइफ तो ही इस चीज़ का शौक आ कि मैं लगातार लिखता रहा पिछले 15-20 साल तो, पर एक किताब कंपाइल करन दा कुछ नौकरी दे जे रजेवें सी कि समा नहीं मिलिया, परंतु फाइनली यह किताब जिहड़ी इहनू मैं कंपाइल कर सकिया, पब्लिश करके लोगों के सामने लैके आती आ। इहदे विच मैं कोशिश की आ कि समाज के उस तबके की, उन्हां लोगों की गल करा जिन्हां बारे लोग बोलन तो ग्रेज़ करते आ, या यह कहो कि जिन्हां ते आम तौर पर जिहड़े अफसर आ उह जदों कुर्सियां ते बैठदे आ तो उन्होंने लोगों प्रति संवेदनशील नहीं रहिंदे ते उन्हां दी गल नहीं करदे। सो उही करन दी इस किताब दे विच, पहली किताब च मैं अपनी कोशिश कीती आ, ते जिस तरह के मनिया परमनिया शख्सियतां ने जिहड़ियां साहित खेतर दीआं उन्होंने इत्थे आके इस किताब नूं आशीर्वाद दिता, तुसीं सारे इत्थे पहुँचे हो, तो मैनूं इस गल की पूरी उम्मीद है कि यह किताब तुहाड़ियां उम्मीदां ते खरा जरूर उतरूगी। खास तौर पर किहड़ियां मंच ते शख्सियतां किहड़ी खास तौर पर पहुँचे इत्थे अज दे इस समागम दे जी? साडे मुख मेहमान सी जिहड़े पंजाबी जिहड़ी लोग गायकी आ उहदे विच बतौर गीतकार जिन्होंने कि लोग गीत ही लिखे, मैं यह कहूँगा बाबा बोड़ कहिंदे आ गीतकारी दे, सरदार बाबू सिंह मान मान मराड़ा वाले वो स्पैशलिस्ट समागम दे विच मुख मेहमान वजो शिरकत की। उन्होंने नाल श्री वरिंदर शर्मा जी IAS ने जिन्होंने कि एको एक इहो जिहे ऑफिसर ने कि जिन्होंने पंजाबी मीडियम दे नाल UPSC का पेपर दिता, या इहदे विच प्रोफेसर साधु सिंह जी जिहड़े कि साबका लोक सभा मैंबर ने ते बड़े अच्छी गज़ल लिखते ने, प्रोफेसर ब्रह्म जगदीश जी जिहड़े कि उगे आलोचक ने, इस बिना बालमकंद शर्मा जी आ इंडस्ट्री तो जिहड़ी फिल्म इंडस्ट्री आ, सुरेंद्र छिंदा जी आ, हैप्पी राय कोटी जी आ, उन्होंने ये शिरकत की। IAS ऑफिसर श्री भुपिंदर सिंह जी आ, MLA साहबान श्री गुरप्रीत गोगी जी, श्री गुरदित सिंह सेखों जी विशेष करके फरीदकोट तो आए, तो साबका MLA श्री कुलदीप सिंह वैद जी इतने उगियां शख्सियतां पहुंचे। आओ हुण असीं गल करांगे चानण दी। सर, बुक दे विच ਕਿਹੜੀ ਜ਼ਿਆਦਾ ਬੋਲਣਾ ਹੈ, ਕਿਹੜੀ ਜ਼ਿਆਦਾ ਕਵਿਤਾ ਜਿਹੜੀ ਤੁਸੀਂ ਵਾਰ ਵਾਰ ਦੁਹਰਾਉਂਦੇ ਹੋ ਅਤੇ ਜਿਹਨੂੰ ਵਾਰ ਵਾਰ ਦੁਹਰਾਉਣ 'ਚ ਤੁਹਾਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਸਰ? ਇਹ ਬੁੱਕ ਦੇ ਵਿੱਚ ਇੱਕ ਕਵਿਤਾ ਮਾਂ ਬੋਲੀ ਆ ਜੀ, ਉਹ ਮੈਨੂੰ ਬੋਲਣ 'ਚ ਇਸ ਲਈ ਜ਼ਿਆਦਾ ਸਕੂਨ ਆਉਂਦਾ ਕਿ ਮਾਂ ਬੋਲੀ ਨੂੰ, ਪੰਜਾਬੀ ਨੂੰ ਲੋਕ ਆਮ ਤੌਰ 'ਤੇ ਭੁੱਲਦੇ ਜਾ ਰਹੇ ਆ। ਪੰਜਾਬੀ ਦੇ ਵਿੱਚ ਘਰਾਂ ਦੇ ਵਿੱਚ ਗੱਲਬਾਤ ਕਰਨਾ ਉਹ ਲੋਕਾਂ ਨੂੰ ਬੜਾ ਚੰਗਾ ਨਹੀਂ ਲੱਗਦਾ, ਬਾਹਰ ਵੀ ਜਦੋਂ ਜਾਂਦੇ ਹਾਂ ਤਾਂ ਅਸੀਂ ਆਮ ਤੌਰ 'ਤੇ ਹਿੰਦੀ ਜਾਂ ਅੰਗਰੇਜ਼ੀ 'ਚ ਗੱਲ ਕਰਨਾ ਪਸੰਦ ਕਰਦੇ ਹਾਂ। ਸੋ ਇਹ ਪੰਜਾਬੀ ਮਾਂ ਬੋਲੀ ਦੇ ਉੱਤੇ ਜਿਹੜੀ ਮਾਂ ਬੋਲੀ ਮੈਂ ਕਵਿਤਾ ਲਿਖੀ ਹੈ, ਮੈਨੂੰ ਇਸ ਗੱਲੋਂ ਬੜੀ ਪਸੰਦ ਹੈ ਕਿ ਲੋਕ ਆਪ ਤਾਂ ਪੜ੍ਹਨ ਹੀ ਨਾਲ ਹੀ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ ਤਾਂ ਕਿ ਪੰਜਾਬੀ ਬੋਲੀ ਦੇ ਹੋਰ ਨੇੜੇ ਜਾ ਸਕਣ। ਸਰ, ਫੈਮਿਲੀ ਦਾ ਕਿੰਨਾ ਕੁ ਯੋਗਦਾਨ ਇਸ ਬੁੱਕ ਨੂੰ ਤਿਆਰ ਕਰਨ 'ਚ ਰਿਹਾ? ਮੈਂ ਇਹ ਕਹਿ ਸਕਦਾ ਕਿ ਜੇ ਕਿਤਾਬ ਹੈ ਜਿਹੜੀ ਉਹ ਫੈਮਿਲੀ ਦੇ ਸਹਿਯੋਗ ਤੋਂ ਬਿਨਾਂ ਕਦੇ ਵੀ ਮੇਰਾ ਖਿਆਲ ਲਿਖੀ ਨਹੀਂ ਜਾ ਸਕਦੀ, ਕਿਉਂਕਿ ਜਿਸ ਤਰ੍ਹਾਂ ਨੌਕਰੀ ਤੋਂ ਬਾਅਦ ਉਹ ਸਮਾਂ ਨਹੀਂ ਮਿਲਦਾ ਸਾਨੂੰ, ਕਿਤਾਬਾਂ ਪੜ੍ਹਨਾ ਹੀ ਬੜਾ ਵੱਡਾ ਕੰਮ ਹੋ ਜਾਂਦਾ, ਲਿਖਣਾ ਤਾਂ ਪੋਸੀਬਲ ਨਹੀਂ, ਜਿੰਨੀ ਦੇਰ ਤੱਕ ਤੁਹਾਨੂੰ ਆਪਣੀ ਫੈਮਿਲੀ ਦਾ ਸਹਿਯੋਗ ਨਹੀਂ ਮਿਲਦਾ ਉਨਾ ਸਮਾਂ ਨਹੀਂ ਮਿਲਦਾ। ਅਗਲੀ ਬੁੱਕ ਦੀ ਕੋਈ ਪਲੈਨਿੰਗ ਸ਼ੁਰੂਆਤ ਕਰੋਗੇ ਕਿ ਸਮਾਂ ਪਾਓਗੇ? ਅਗਲੀ ਬੁੱਕ ਦੇ ਬਾਰੇ, ਕਿਉਂਕਿ ਮੈਂ ਵੱਖ ਵੱਖ ਵਿਸ਼ਿਆਂ 'ਤੇ ਲਿਖਿਆ, ਦੋ ਵਿਸ਼ੇ ਹੋਰ ਆ ਜਿਨ੍ਹਾਂ 'ਤੇ ਮੈਂ ਕਾਫੀ ਲਿਖਿਆ, ਇੱਕ ਤਾਂ ਕਿਸਾਨੀ ਸੰਘਰਸ਼ ਜਦੋਂ ਚੱਲਦਾ ਰਿਹਾ, ਕਿਸਾਨ ਅੰਦੋਲਨ ਚੱਲਿਆ, ਮੈਂ ਉੱਥੇ ਤਕਰੀਬਨ 50-60 ਕਵਿਤਾਵਾਂ ਲਿਖੀਆਂ ਸੀ, ਉਹ ਇੱਕ ਅਲੱਗ ਪਈਆਂ ਹੋਈਆਂ, ਉਹਨਾਂ ਦੀ ਇੱਕ ਵੱਖਰੇ ਤੌਰ 'ਤੇ ਕਿਤਾਬ ਆਉਣੀ ਆ। ਇਸੇ ਤਰ੍ਹਾਂ ਕੋਵਿਡ ਦੇ ਦੌਰਾਨ ਜੋ ਸਰਕਾਰੀ ਕਰਮਚਾਰੀਆਂ ਨੇ ਕੰਮ ਕੀਤਾ, ਜੋ ਮਨੁੱਖਤਾ ਨੇ ਆਪਣੇ 'ਤੇ ਹੰਢਾਇਆ, ਉਸ ਸੰਬੰਧੀ ਵੀ ਇੱਕ ਕਿਤਾਬ ਆ ਜਿਹੜੀ ਉਹ ਤਕਰੀਬਨ ਪ੍ਰਿੰਟ ਦੇ ਲਈ ਰੈਡੀ ਆ। ਪਰ ਕਿਉਂਕਿ ਹਜੇ ਇਸ ਕਿਤਾਬ ਦੀ ਅਸੀਂ ਥੋੜ੍ਹੀ ਪ੍ਰਮੋਸ਼ਨ ਵੀ ਕਰਨੀ ਆ, ਹੋਰ ਜਗ੍ਹਾ ਵੀ ਲਾਂਚ ਹੋਣੀ ਆ, ਰਿਲੀਜ਼ ਹੋਣੀ ਆ, ਉਸ ਤੋਂ ਬਾਅਦ ਫਿਰ ਉਹ ਕਿਤਾਬਾਂ ਅਸੀਂ ਮਾਰਕੀਟ ਦੇ ਵਿੱਚ। ਸਰ, ਸੱਚ ਹੈ ਕਿ ਤੁਸੀਂ ਇੱਕ ਰਾਈਟਰ ਦੇ ਨਾਲ, ਚਲੋ ਗੌਰਮੈਂਟ ਜੋ ਵੀ ਕਰਦੇ, ਇੱਕ ਬੜੇ ਅੱਛੇ ਤਗੜੇ ਕਲਾਕਾਰ ਵੀ ਹੋ ਉਰਦੂ ਦੀ? ਮੈਂ ਹਾਂਜੀ, ਤਕਰੀਬਨ 8-10 ਸਾਲ ਥੀਏਟਰ ਕੀਤਾ ਜੀ, ਅਤੇ ਉਹਦੇ 'ਚ ਇੰਟਰਵਰਸਟੀ ਲੈਵਲ 'ਤੇ ਵੀ ਅਸੀਂ ਜਾਂਦੇ ਰਹੇ ਹਾਂ, ਉੱਥੋਂ ਦੀ ਵਿਨਰ ਟੀਮ ਸੀ ਜਿਹਦਾ ਮੈਂ ਮੇਨ ਰੋਲ ਕੀਤਾ ਸੀਗਾ। ਤਕਰੀਬਨ 10 ਸਾਲ ਥੀਏਟਰ ਮੇਰਾ ਹਜੇ ਵੀ ਪਹਿਲਾ ਸ਼ੌਂਕ ਆ, ਅਤੇ ਪਰ ਉਹਦੇ ਨਾਲ ਨਾਲ ਹੁਣ ਕਿਉਂਕਿ ਥੀਏਟਰ ਦਾ ਟਾਈਮ ਨਹੀਂ ਮਿਲਦਾ ਤਾਂ ਉਹਦੀ ਜਗ੍ਹਾ ਜਿਹੜੀ ਆ ਹੁਣ ਇਹਨੇ ਕਵਿਤਾ ਨੇ ਅਤੇ ਗਜ਼ਲ ਨੇ ਲੈ ਲਈ ਆ ਜੀ। ਬਿਲਕੁਲ, ਤੁਸੀਂ ਸਰ ਹਰਪ੍ਰੀਤ ਸਿੰਘ ਸੇਖੋ ਜੀ ਜਿਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਛਵੀ ਬਣਾਈ ਆ, ਅਸੀਂ ਆਸ ਦੇ ਕੰਮ ਦੇ ਸਾਹਮਣੇ ਟੀਮ ਵੱਲੋਂ, ਪੂਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਪਰਮਾਤਮਾ ਕਰੇ ਕਿ ਇਹਨਾਂ ਤਾਂ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਹੋਵੇ, ਅਤੇ ਇਸੇ ਤਰੀਕੇ ਨਾਲ ਵਧੀਆ ਸੂਝਵਾਨ ਅੱਛੀ ਉੱਚੀਆਂ ਕਿਤਾਬਾਂ ਬੁੱਕਸ ਕੱਢਦੇ ਰਹਿਣ, ਆਮ ਜਨਤਾ ਨੂੰ ਉਸ ਬੁੱਕ ਤੋਂ ਬਹੁਤ ਵਧੀਆ ਸੰਦੇਸ਼ ਮਿਲਦੇ ਹਨ। ਮੈਂ ਤੁਹਾਡਾ ਆਪਣਾ ਐਸ ਕੇ ਸਿੱਖਣਾ ਆਜ ਦੇ ਕੰਮ ਦੇ ਸਾਹਮਣੇ ਜਲੰਧਰ ਤੋਂ।